10 ਤਰੀਕ ਤੋਂ ਲੈ ਕੇ ਅਸੀਂ ਆਪਣੀ ਝੋਨੇ ਦੀ ਬਿਜਾਈ ਸ਼ੁਰੂ ਕਰਨੀ ਹੈ। ਇਹਦੇ ਲਈ ਟਿਊਬਵੈਲਾਂ ਨੂੰ 8 ਘੰਟੇ ਲਗਾਤਾਰ ਬਿਜਲੀ ਦੇਣਗੇ ਤਾਂ ਕਿ ਤੁਹਾਡੀ ਫਸਲ ਆਪਣੇ ਲਗਾ ਸਕੀਏ। ਆਪਣੀ ਫਸਲ ਕਣਕ ਦੀ ਵਧੀਆ ਹੋਈ ਹੈ ਔਰ ਮੈਂ ਆਸ ਕਰਦਾ ਕਿ ਤੁਸੀਂ ਆਪਣੇ ਝੋਨੇ ਦੀ ਫਸਲ ਵੀ ਵਧੀਆ ਲਾਓਗੇ ਔਰ ਫਸਲ ਜਦੋਂ ਵਾਢੀ ਦਾ ਸਮਾਂ ਆਊਗਾ ਵਧੀਆ ਹੋਊਗੀ ਸਾਡੇ ਪੰਜਾਬ 'ਚ। ਇਹਦੇ ਲਈ ਸਾਡੀ ਸਰਕਾਰ ਨੇ ਕੁਛ ਤਾਂ ਮਸ਼ੀਨਾਂ ਕੀਤੀਆਂ ਨੇ ਡਾਇਰੈਕਟ ਸੋਇੰਗ ਵਾਸਤੇ ਕਿ ਇੱਕਦਮ ਆਪਣੇ ਆਪ ਹੀ ਬੀਜ ਲਗਾ ਦਿਓ ਖੇਤ ਦੇ ਵਿੱਚ। ਉਹ ਜੋ ਹੁਣ ਤਾਂ ਹੀ ਰਿਪੋਰਟਾਂ ਆ ਰਹੀਆਂ ਨੇ ਜਿਨ੍ਹਾਂ ਨੇ ਲਾਈਆਂ ਨੇ ਕਿ ਬੜੀ ਅੱਛੀ ਰਿਪੋਰਟਾਂ ਆ ਰਹੀਆਂ ਨੇ ਕਿ ਝੋਨਾ ਬੜੀ ਅੱਛੀ ਤਰ੍ਹਾਂ ਜੰਮ ਰਿਹਾ ਔਰ 20 ਦਿਨਾਂ ਬਾਅਦ ਪਾਣੀ ਦੀ ਲੋੜ ਪੈਂਦੀ ਹੈ। ਸੋ ਇਹ ਬੜੀ ਅੱਛੀ ਤਰੀਕੇ ਨਾਲ ਇਹ ਕੰਮ ਹੋ ਰਿਹਾ। ਪਾਣੀ ਵੀ ਬਚਤ ਹੋਊਗੀ ਤੁਹਾਡੀ, ਲੇਬਰ ਦੀ ਵੀ ਬਚਤ ਹੋਊ ਔਰ ਦੂਜੇ ਪਾਸੇ ਹੁਣ ਤੁਹਾਡੀ ਟ੍ਰਾਂਸਪਲਾਂਟਿੰਗ ਦਾ ਵੀ ਹੈ ਤੋ ਉਹਦਾ ਵੀ ਅਸੀਂ ਉਹ ਤੁਹਾਨੂੰ ਪਾਣੀ ਪੂਰਾ ਮਿਲੇਗਾ। ਲੇਕਿਨ ਮੈਂ ਇੱਕ ਗੱਲ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜੀ ਕੋਵਿਡ ਦੀ ਬਿਮਾਰੀ ਹੈ ਇਹ ਫੈਲ ਰਹੀ ਹੈ, ਇਹ ਪੂਰੇ ਹਿੰਦੁਸਤਾਨ 'ਚ ਫੈਲ ਰਹੀ ਹੈ, ਦੁਨੀਆਂ 'ਚ ਫੈਲ ਰਹੀ ਹੈ ਔਰ ਆਪਣੇ ਪੰਜਾਬ ਵਿੱਚ ਵੀ ਫੈਲ ਰਹੀ ਹੈ। ਤੁਸੀਂ ਇਹਦਾ ਧਿਆਨ ਰੱਖੋ। ਤੁਹਾਨੂੰ ਚੀਜ਼ਾਂ ਦੱਸੀਆਂ ਗਈਆਂ ਨੇ ਡਾਕਟਰਾਂ ਨੇ, ਉਹ ਤੁਸੀਂ ਪੂਰਾ ਉਹਦਾ ਇਸਤੇਮਾਲ ਕਰੋ। ਤੁਸੀਂ ਆਪਣੇ ਹੱਥ ਧੋਵੋ, ਤੁਸੀਂ ਜਿਹੜਾ ਇੱਕ ਦੂਜੇ ਦਾ ਫਾਸਲਾ ਰੱਖਣਾ ਉਹ ਰੱਖੋ ਔਰ ਤੁਸੀਂ ਮਾਸਕ ਜ਼ਰੂਰ ਪਾ ਕੇ ਕੰਮ ਕਰੋ। ਇਹ ਖਤਰਨਾਕ ਬਿਮਾਰੀ ਹੈ ਔਰ ਮੈਂ ਆਸ ਕਰਦਾ ਕਿ ਤੁਸੀਂ ਜਦੋਂ ਆਪਣਾ ਕੰਮ ਕਰੋਗੇ ਇਹ ਸਾਰੀਆਂ ਗੱਲਾਂ ਤੁਸੀਂ ਅਪਣਾਓਗੇ ਤਾਂ ਕਿ ਆਪਾਂ ਪੰਜਾਬ ਤੋਂ ਇਹ ਬਿਮਾਰੀ ਨੂੰ ਕੱਢ ਸਕੀਏ।